अस्सलाम वालेकुम जी दोस्तों, की हाल चाल है तुहाडे? ठीक ठाक हो? खैर खैरियत दे नाल हो? उम्मीद है कि तुसीं खैर खैरियत दे नाल होवोगे। जिस तरह कि तुहानूं दोस्तों नूं पता है कि मेरा जिहड़ा इकजाती शौक है अच्छे कबूतरां दा, और दूसरे नंबर दे उप्पर मेरी कोशिश भी यही हुंदी है कि कबूतरबाजी दे हवाले नाल किसी ऐसी शख्सियत नाल तुहानूं मिलाया जाए, या किसी ऐसे प्लेयर नाल मिलाया जाए जिहदे नाल कुछ चीज़ां सानूं सीखण नूं भी मिले, कुछ देखण नूं भी मिली, कुछ असीं हासिल भी करिए। कबूतर परवरी के हवाले नाल शहर ने लाहौर जिहड़ा जिंदा दिलाने लाहौर, बल्कि इत्थे ऐसे ऐसे सपूतां ने जन्म लिया है, ऐसे ऐसे अल्लाह ताला ने इत्थे फनकार पैदा किए ने जिन्हां ने मुख्तलिफ जिंदगी के मामलात दे विच अपना नाम पैदा किया। कबूतर परवरी के हवाले नाल लाहौर नूं एक यूनिवर्सिटी का दर्जा हासिल है, वो इस करके कि इत्थे दे जिहड़े लोग ने बड़े बाशऊर ने, और वो जिहड़ा भी काम करते ने मतलब कबूतरबाजी ते एक साइड दे उपर रह गई, बहसीयत इंसान एक नस्ली घर घराने दे नाल उहनां दा तअल्लुक है, और उहनां दे नाल मिल के मतलब मिलन तो पहले मैं बहुत सारे दोस्तों को उहनां दे बारे पुछिया कि यार इत्थे दोस्त ने साडे हाफिज़ नईम साहब कैसे बंदे ने, कैसे प्लेयर ने, और एक हर बंदे की एक प्रोफाइल होती है, और शहर के अच्छी हो बुरी हो हर बंदे की एक रिप्यूट होती है, एक जिंदगी का टाइम उन्हें दोस्तों के अपने मुखालफा ने गुजारिया होंगे जिन्हों देखते होया वो एक प्रोफाइल बन जाती है। तो मैं यकीन करो कि भी अपनी इस पूरी 20 साल मीडिया हिस्ट्री के कबूतर के मामले कबूतरबाजी के मामले के पहला बंदा, पहली ऐसी शख्सियत देखी है कि जिन्हां दे विच कबूतर परवरी का जनून इतना ज्यादा नहीं है जितना कि दोस्तों की खिदमत करन दा, दोस्तों के नाल शाना बशाना खड़े होन दा, और डेरेदारी चलान दा, और शख्सियत दा तलक बनाने की जुस्तजू हमेशा उन्हां दे विच रहिंदी। और मैं मतलब मिलके बड़ा उन्हां तो इंप्रेस होया, नाम तो पहले उन्हां दे हाफज़ लगदा माशाल्लाह, और हाफज़ तुहानूं पता है कि हाफज़ कुरान जिहड़ा है ये अल्लाह ताला दी ज़ात दा एक महबूब तरीन अमल है, और जिन्हां दे सीने दे विच कुरान होवे ते अल्लाह पाक दी जात उन्हां नूं ते बख्शदी है, उन्हां दी नस्लां नूं भी बख्शदी है। ते हाफिज़ साहब भी एक ऐसी शख्सियत है, मैं जिन्ना मर्जी मजीद गुफ्तगू करा बंदे दी परफॉर्मेंस बोलदी हुंदी है, ते अपनी दुनियादारी दे विच ते बेमिसाल है ही ने, दुनियादारी च दोस्ताना ते उन्हां दा है, लेकिन कबूतर परवरी दे विच भी जिहड़े उन्हां ने रिकॉर्ड लाए ने, उन्हां दी छत ने रिकॉर्ड लाए ने, मैं समझदा लाहौर दी कबूतरबाजी ते की पाकिस्तान दी कबूतरबाजी दे विच इक ख्वाब आ, क्योंकि ये रिकॉर्ड सिर्फ फिर ही लग सकते हैं जो अल्लाह ताला की जात इंसान से बहुत ज्यादा मेहरबान हो, कुछ मुखलिस दोस्त नाल जुड़े होन, कुछ जनून और मेहनत की इंतहा तक अगर इंसान पहुंचे तो फिर इस लैवल तक पहुंचता है। मैं एक दिन एक इलामा इकबाल का शेर पढ़ रहा सी, ते वो लिखा सी उहदे विच कि मेरे मौला मुझे साहिब जनून कर, मेरे मौला मुझे साहिब जनून कर, इलम की गुथियां सुलझा बैठा हूं। मतलब यदि मैं तुहानूं डिटेल दसदा कि इलामा इकबाल ने अपने रब अगे दुआ की, अल्लाह जिहड़ा मेरा इलम सी ना उहदे मुताबक ते मैं हर चीज कीती बैठा वा, मेहनत भी करी जा रहा, दिन रात जागण भी डिया वा, लेकिन मैनूं रंग नहीं लग रहा, मैं कामयाबी की उस मंजिल ते नहीं जा रहा, मेरे अंदर मौला जनून ऐसा पैदा कर दे, मेरे अंदर जुस्तजू ऐसी पैदा कर दे कि मैं अपने काम करने के जज्बे नूं समझा के गल ही कोई नहीं है, अगर मेरे अंदर जनून होएगा तो मेरी कामयाबी की मंजिल तक मैं पहुंचागा। हाफिज़ साहब के अंदर मैं थोड़ा जहा टाइम होया, मेरा ख्याल है कोई दो या ढाई घंटे होने ने, मैं हाफिज़ साहब के कोल आया, और मैं एक चीज़ देखी उन्होंने अंदर कि उन्होंने जिहड़ा दोस्ताना उन्होंने जिहड़ा हलका बाब है उन्होंने नाल बड़ा मुखलिस है, और हाफिज़ साहब के अंदर किसी किस्म की कोई तेजी, किसी किस्म की कोई फनकारी, बिल्कुल किसी बिल्कुल सादा आदमी है, बिल्कुल कम दो आदमी ने और दोस्तों के दोस्त ने, और मैं उन्होंने रिक्वेस्ट की कि मैं जो तो लाहौर आना है तो मैनू कोई मुलाकात का शर्फ दियो, बड़िया अच्छी अच्छी गुफ्तगू कीतिया, एक दो गल् उन्होंने मैंने ऐसा दसिया जीडिया कि मेरे मनन च नहीं आ रही हले भी, मैनू उन्होंने कहा है कि मैनू कबूतर के बारे कुछ भी नहीं पता, और यह भी मैनू उन्होंने साफ लफ्ज कहता कि तुम नर मादियां कट्ठिया छड़ दो, तो मैं कहो इन्होंने कोई मादियां फड़ लो, तो नर फड़ लो, तो मैं नहीं पता लगना नर कहड़ा तो मादी कहड़ी, लेकिन इसके बावजूद भी 100+ टूर्नामेंट उन्होंने विन किए ने,
और ये सारी उन्हां दी जुबानी पुछदे आ, बल्कि एक फैसलाबादी कबूतर दी उन्होंने मैनूं स्टोरी दसी, वह भी मैं मतलब सुन के बड़ा हैरान होया। इत्थे हर बंदा जे किसी का कोई कबूतर उड़ जाए तो वह यह कहिंदा कि मेरे दादे वाला उड़ गया, या साडे घर दी नसल उड़ गई, या मेरे वड्डे इंडिया तों लैके आए सी उन्हां दा बच्चा निकलिया सी उड़ गया, या हर बंदा बेशमूल मेरे भी अपने आप नूं ही पसंद करदा, अपनी अपने आप नूं सजाउण दी कोशिश करदा। मेरी जिंदगी दी पहली वार शख्सियत है जिन्हें यह कहा कि भाई जी असी एक कबूतर जिहड़ा ना एक किसी को फड़िया सी ते ए उड़दा रहा, इन्नी देर उड़दा रहा, सत्त सत्त बजे बहिंदा रहा, सत्त ग्यारह अठारह परिवारों दीआं सत्तों पार दीआं, और बहुत सारिया ऐसिया गल्लां दा इंकशाफ किया जिहड़ा कि कोई कबूतरबाज या कबूतर परवर इन्ना ओपन नहीं कर सकता, क्योंकि वह समझेगा कि अगर मैं गल करांगा तो मेरी इज्जत घटेगी, इहदे च हो सकदा लोग मैनूं पसंद ना करन। यानी कि इस तो मैनूं मतलब इन्ने टाइम दे मैनूं नजर आया कि यार इन्हां दे अंदर एक मुहब्बत, एक इखलास और कुछ कर गुजरन का जज्बा इन्हां दे अंदर मौजूद है, और सफाई और सच्चाई का यह आलम है कि जो हकीकत है उन्हें ही पसंद करते। मैं ज्यादा देर हाजिर नहीं होवांगा तुहाडे और अपने उन्होंने दरम्यान, कैमरे का रुख करांगे जनाब हाफज मुहम्मद नईम साहब अलमरूफ वर्ल्ड चैंपियन, और अगली जी गुफ्तगू है वह दो चार दस मिनट की सिर्फ होगी, उस तो बाद शौक कराने दोस्तों ने क्या है कि कबूतरों का भी शौक कराओ। हनी भाई कैमरे का रुख करेगा। दुनियादारी के हवाले माशाल्लाह नीचे तो लैके उपर तक तले अपना बनाया, दोस्त बनाए ने, लोग तुहानू जानदे पछाणदे ने, कबूतरबाजी दे विच किस तरह तुसीं आ गए, तुसीं ते हले भी तुहानू ओ कबूतरबाजी वाला जनून तुहाडे अंदर नहीं है, लेकिन तुसीं इह किस तरह फील जा रहे? कबूतरबाजी तां पहले असीं ना फार्म मंगदे सी साडा ना, असीं ओह दूसरा लैंडर आ जांदा आ रही आ जी जी दूसरा लैंडर डाल लिया, ते ओह इक दोस्त सी ते उहने मैनूं कहा, उहने कहा यार इत्थे इक ना इक केज बना लै, ठीक है ते शो करांगे कबूतर रखांगे, ठीक ओह असीं इह फार्म बना रहे ते उहदे दौरान असीं 8-10 कबूतर पकड़ लए, सच्चे दिला जिहड़ी दुआ कीती जावे अल्लाह ताला कबूल करदा है। मैं अपनी जिंदगी च ना जिहड़ी भी दुआ कीती अल्लाह ताला अग्गे मेरी हर दुआ कबूल हुई है, अल्हम्दुलिल्लाह माशाल्लाह। मैं ना सच्चे दिल नाल दुआ करना वा, ठीक साडे लई भी दुआ करनी है स्पेशल, इंशाल्लाह इंशाल्लाह अल्लाह पाक तुहाडे ते अपनी रहमत रखे, अल्लाह ताला तुहानू सेहत ते ईमान वाली जिंदगी देवे, आमीन आमीन। अच्छा जी मैं दुआ कीती, मैं कहा अल्लाह कोई ऐसा काम हो जाए कि जिसे लोड़ से ना आए साडा, क्या मेरा दोस्त है जो मजाक स्कूल वर्ल्ड चैंपियन कहता है, अच्छा वो मैंने वर्ल्ड चैंपियन कहता है, लोग जैलस होंगे, ठीक हाले भी कमेंट्स कई आते हैं केड़े मुल्क का वर्ल्ड चैंपियन है, असीं इन इन चीजों को इग्नोर करते हैं, क्योंकि जिस तरह जिस जिंदी सोच है ना कि मैं इहदा जवाब देना चाहता हूं। अच्छा वो वर्ल्ड चैंपियन कहना शुरू हो गया, वो लोग जैलस होने शुरू हो गए, कई उस्तादों ने भी कहा तू कितों का वर्ल्ड चैंपियन है, ठीक अल्लाह तला ने शायद यह गल अल्लाह तला अच्छी नहीं लगी कि यह बंदा मेरा इन्ना प्यार करता है कि ये खिलाफ लोग गल कर 2023 माशाल्लाह माशाल्लाह चेतर के चार तो वार
ਨਵਾਜ਼ਿਆ ਕੋਈ ਵੀ ਬੰਦਾ ਦੁਨੀਆਂ ਦੇ ਨਾ ਕੋਈ ਬਿਜ਼ਨਸਮੈਨ ਹੈ ਕੋਈ ਕੰਮ ਕਰਦਾ ਹੈ ਉਹ ਇੱਕਦਮ ਖੁਦ ਨਹੀਂ ਲਾਈਨ ਬਣਾ ਲੈਂਦਾ ਆਪਣੀ ਸਹੀ ਅੱਲਾਹ ਤਾਲਾ ਤੋਂ ਬਾਅਦ ਥੱਲੇ ਜ਼ਮੀਨ ਤੇ ਕੋਈ ਇਨਸਾਨ ਉਹਦਾ ਹੀਲਾ ਵਸੀਲਾ ਬਣਦਾ ਬੇਸ਼ੱਕ ਸਾਡੇ ਅਸੇ ਸਾਡੇ ਹੀਲਾ ਵਸੀਲਾ ਸ਼ੇਖ ਸਾਹਿਬ ਬਣੇ ਜੀ ਮੈਂ ਪਹਿਲੇ ਕਬੂਤਰ ਦਾ ਮੁੱਲ ਵੀ ਖਰੀਦ ਕੇ ਲੈ ਕੇ ਆਉਂਦਾ ਸਰ ਠੀਕ ਹੈ ਸ਼ੇਖ ਸਾਹਿਬ ਜਦੋਂ ਮੇਰੇ ਨਾਲ ਅਟੈਚ ਹੋਏ ਉਹਨਾਂ ਮੇਰੇ ਨਾਲ ਕਿਹਾ ਮੈਨਾਂ ਤੂੰ ਇੱਕ ਹਲਫ ਦੇ ਤੂੰ ਅੱਜ ਤੋਂ ਬਾਅਦ ਕਬੂਤਰ ਨਹੀਂ ਖਰੀਦੇਗਾ ਸਹੀ ਮੈਂ ਕਿਹਾ ਜੀ ਸ਼ੇਖ ਸਾਹਿਬ ਮੈਂ ਨਹੀਂ ਖਰੀਦਣਾ ਡਨ ਹੋ ਗਿਆ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕਿ ਸ਼ੇਖ ਸਾਹਿਬ ਦਾ ਕਿਹੜਾ ਕਿਹੜਾ ਸ਼ਗੀਰਦਾ ਆਇਆ ਇਨਸ਼ਾਅੱਲਾ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਅਸੀਂ ਮੇਰਾ ਇਮਾਨ ਹੈ ਕਿ ਮੈਂ ਅੱਲਾਹ ਤਾਲਾ ਦੇ ਅੱਗੇ ਦੁਆ ਕੀਤੀ ਅਸੀਂ ਆਪਣੀ ਪੂਰੀ ਬਰਕਰਾਰ ਰੱਖੀਏ ਅੱਲਾਹ ਤਾਲਾ ਅਸੀਂ ਤਰ੍ਹਾਂ ਇੱਜ਼ਤ ਨਾਲ ਨਵਾਜ਼ੇ ਚੇਤਰ ਦੇ ਵਿੱਚ ਇੱਕ ਦੋ ਦਫਾ ਕਬੂਤਰ ਸਾਡੇ ਓਵਰ ਟਾਈਮ ਹੋ ਗਿਆ ਠੀਕ ਹੈ ਅਸੀਂ ਪੰਜ ਕਬੂਤਰ ਨਾਲ ਵੀ 70 ਘੰਟੇ ਬਣਾ ਕੇ ਪੋਜੀਸ਼ਨ ਹੋ ਗਈ ਵਾਹ ਯਾਨੀ ਇੰਨੇ ਮਤਲਬ ਕਿੰਨੇ ਪੰਜਾਂ ਦਾ ਕਿੰਨੇ ਘੰਟੇ ਬਣ ਗਏ ਪੰਜ ਕਬੂਤਰ ਨਾਲ 70 ਘੰਟੇ ਬਣਾਏ ਸੀ ਤੇ 5ਵੀਂ ਪੋਜੀਸ਼ਨ ਤੇ ਆਏ ਠੀਕ ਹੈ ਠੀਕ ਹੈ ਅੱਛਾ ਹਫ ਸਰ ਦੇਖੋ ਤੁਸੀਂ ਬੜੀ ਪਿਆਰੀ ਗੱਲ ਕੀਤੀ ਕਿ ਅੱਲਾ ਦੀ ਰਹਿਮਤ ਤੋਂ ਬਾਅਦ ਜ਼ਮੀਨ ਨਾਲ ਜੁੜਨਾ ਪੈਂਦਾ ਜੀ ਫਿਰ ਹੀ ਸਿਲਸਿਲਾ ਚੱਲਦਾ ਤੇ ਇਹ ਟੀਮ ਇੰਨੀ ਚੰਗੀ ਕਿੱਥੋਂ ਲੈ ਆਉਂਦੀ ਹੈ ਸਰ ਪੂਰਾ ਪਾਕਿਸਤਾਨ ਹਨੇਰੇ 'ਚ ਬਿਠਾਉਣ ਦੇ ਚੱਕਰਾਂ 'ਚ ਲੱਗਾ ਹੋਇਆ ਸਾਡੇ ਕੋਲ ਹਨੇਰੇ 'ਚ ਨੀ ਬਹਿ ਰਹੇ ਹਨੇਰੇ ਤੱਕ ਹਨੇਰੇ ਤੱਕ ਜਾਂਦੇ ਨੇ ਹਨੇਰੇ 'ਚ ਬਹਿੰਦੇ ਨੀ ਤੇ ਹਨੇਰੇ ਵਾਲੇ ਹਨੇਰੇ ਦੀ ਟ੍ਰੇਨਿੰਗ ਦੇ ਦਿੱਤੀ ਨੇ ਉੱਤੋਂ ਲੱਗਣ ਲੱਗ ਜਾਂਦਾ ਕਿਸ ਤਰ੍ਹਾਂ ਤੁਸੀਂ ਇੰਨੇ ਟੂਰਨਾਮੈਂਟ ਵਿਨ ਕਰ ਲਏ ਕਿ ਪਹਿਲਾਂ 6 ਵਜੇ ਤੇ ਆਖਰੀ 7:15 ਵਜੇ ਮੈਨੂੰ ਨਾ ਮੈਂ ਭਾਈ ਅਕਸਰ ਮੈਨੂੰ ਸ਼ੌਕ ਹੈਗਾ ਕਿ ਮੈਂ ਨਾ ਫਾਰਮ ਤੇ ਜਾਵਾਂ ਤੇ ਮੈਂ ਮੈਟਰ ਕਰ ਦੇ ਨਾਲ ਕਬੂਤਰਾਂ ਨੂੰ ਦਾਣਾ ਨਾ ਡਾਲੇ ਠੀਕ ਹੈ ਅਸੀਂ ਕਬੂਤਰ ਉਹ ਬਾਹਰ ਕੱਢ ਕੇ ਜਿਹੜੇ ਪਰਵਾਜ਼ੇ ਨਹੀਂ ਚੜੇ ਹੁੰਦੇ ਅੱਛਾ ਮੈਂ ਵੀ ਕਹਾਂਗਾ ਮੈਂ ਅਸੀਂ ਕੱਢ ਕੇ ਉਡਾ ਦਿੰਦੇ ਹਾਂ ਪਰਵਾਜ਼ੇ ਜਿਹੜਾ ਕਬੂਤਰ ਉਡਾ ਦਿਆਂਗੇ ਸ਼ਾਮ ਨੂੰ ਉਹਨੇ ਕਿੱਥੇ ਬੈਠਾ ਰੱਖਣਾ ਅਸੀਂ ਕਬੂਤਰ ਉਹਨਾਂ ਨੂੰ ਭੁੱਖੇ ਰੱਖ ਕੇ ਸ਼ਾਮ ਨੂੰ 8 ਵਜੇ ਬਾਹਰ ਕੱਢ ਦਿੰਦੇ ਹਾਂ ਲੈਟਾਂ ਜਲਾ ਕੇ ਉਹਨਾਂ ਨੂੰ ਥੋੜਾ ਥੋੜਾ ਦਾਣਾ ਮਾਰੀਦਾ ਉਹ ਨੀਚੇ ਉੱਪਰ ਨੀਚੇ ਉੱਪਰ ਇੱਕ ਹਫ਼ਤਾ ਨਹੀਂ ਕਰਵਾਉਣ ਤੋਂ ਬਾਅਦ ਨਾ ਮੈਂ 100 ਕਬੂਤਰ ਨੂੰ ਉਡਾ ਕੇ ਉਡਾਤਾ ਅੱਛਾ ਔਰ ਮੇਰੀਆਂ ਸ਼ਿਕਾਇਤਾਂ ਮੇਰੇ ਉਸਤਾਦ ਤੱਕ ਵੀ ਗਈਆਂ ਉਸਤਾਦ ਸ਼ੇਖ ਅਕਬਰ ਸਾਹਿਬ ਨੇ ਅੱਛਾ ਉਸਤਾਦ ਜੀ ਦੇਖੋ ਕੀ ਕਰਦਾ ਹੈ 100 ਕਬੂਤਰ ਉਡਾ ਦਿੰਦਾ ਪਰ ਉਹ ਵੀ ਜਿਹੜੇ ਮੇਰੀ ਸਮਝ ਮਿਸਟੇਕ ਹੈ ਮੇਰੀ ਬਹਾਦਰੀ ਹੈ ਉਹ ਜਿਹੜੇ ਅਸੀਂ 100 ਕਬੂਤਰ ਉਡਾਉਂਦੇ ਸਨ ਉਹਨਾਂ ਕਬੂਤਰਾਂ ਨੇ ਫਿਰ ਬਾਅਦ ਚੁਣਾਂ ਦੇ ਵਿੱਚ ਸਾਨੂੰ ਦੱਸਿਆ ਕਿ ਆਪ ਸਾਹਿਬ ਨੇ ਜਿਹੜੀ ਟ੍ਰੇਨਿੰਗ ਦਿੱਤੀ ਹੈ ਅਸੀਂ ਉਸ ਟ੍ਰੇਨਿੰਗ ਦੇ ਉੱਤੇ ਪੂਰਾ ਉਤਰੇ ਹਾਂ ਅੱਛਾ ਅਫਸਰ ਕਬੂਤਰ ਹਨੇਰੇ 'ਚ ਬਹਿ ਗਏ ਤੁਸੀਂ ਜਿੱਤ ਗਏ ਤੇ ਜਿਹੜੀ ਤੁਹਾਡੀ ਰਿਪੋਰਟ ਹੈ ਮਤਲਬ ਆਮ ਲੋਕਾਂ ਦੇ ਵਿੱਚ ਕਿ ਹਾਫਿਜ਼ ਸਾਹਿਬ ਮਾਸ਼ਾਅੱਲਾ ਬੜੇ ਤਗੜੇ ਬੰਦੇ ਹੈ ਹਰ ਮਾਮਲੇ ਹਰ ਐਂਗਲ ਤੇ ਇਹ ਖੁਆਇਸ਼ ਨਹੀਂ ਆਉਂਦੀ ਹੈ ਜਿਹੜਾ ਸੱਤ ਤੋਂ ਪਾਰ ਬੈਠਾ ਨਹੀਂ ਵਾਰੀ ਇਹਦਾ ਮਾਂ ਪਿਓ ਕਿੱਥੇ ਦੀ ਨਸਲ ਕਿਹੜੀ ਆ ਉਹ ਕੀ ਮਤਲਬ ਇਹ ਅੰਦਰ ਨਹੀਂ ਆਇਆ ਜਾਂਦੇ ਅੱਛਾ ਹਾਂ ਦੋਸਤੀ ਕਬੂਤਰ ਦੇ ਕੇ ਜਾਂਦੇ ਨੇ ਜਿਹੜੇ ਦੇ ਕੇ ਜਾਂਦੇ ਨੇ ਉਹਦਾ ਜਿਹੜਾ ਕਬੂਤਰ ਬੈਠਦਾ ਸੀ ਨਾਮ ਹੀ ਉਹਦਾ ਹੀ ਲਿਖਵਾਉਂਦੇ ਆ ਅੱਛਾ ਉਹਦੇ ਉੱਤੇ ਵੀ ਅੱਛਾ ਉਹਦੇ ਨਾਮ ਲਿਖਿਆ ਜਾਂਦਾ ਜ਼ਿੰਦਾਬਾਦ ਅੱਛਾ ਆਪ ਸਰ ਹਰ ਬੰਦੇ ਦਾ ਨਾ ਇੱਕ ਜ਼ਿੰਦਗੀ ਦਾ ਟਾਰਗੇਟ ਹੁੰਦਾ ਹੁਣ ਤੁਸੀਂ ਇਸ ਸ਼ੌਕ 'ਚ ਆਏ ਹੋ ਜਾਨ ਤੇ ਛੁੱਟਣੀ ਨਹੀਂ ਹੁਣ ਤੁਹਾਡੀ ਜਿੰਨੀ ਦੇਰ ਜ਼ਿੰਦਗੀ ਹੈ ਦੋਸਤਾਨਾ ਇੱਕ ਨਵੀਂ ਲਜ਼ਤ ਹੈ ਹਰ ਰੋਜ਼ ਇੱਕ ਨਵੀਂ ਲਜ਼ਤ ਮਿਲਦੀ ਹੈ ਇਹਦੇ ਵਿੱਚ ਰੋਜ਼ ਉਹਨਾਂ ਕਬੂਤਰਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ ਨਾ ਅੱਜ ਵੀ ਤੁਸੀਂ ਉਹਨੇ ਮਜ਼ੇ ਔਰ ਉਹਨੇ ਜਨੂਨ ਨਾਲ ਹੀ ਨਾਮ ਲੈ ਰਹੇ ਠੀਕ ਹੈ ਨਾ ਉਹਨਾਂ ਚੀਜ਼ਾਂ ਨੂੰ ਯਾਦ ਵੀ ਕਰ ਰਹੇ ਹੋ ਟਾਰਗੇਟ ਕੀ ਹੈ ਕਬੂਤਰਬਾਜ਼ੀ ਦਾ ਕਿਸ ਬੰਦੇ ਨਾਲ ਗੇਮ ਖੇਡਣ ਦਾ ਤੁਹਾਡਾ ਟਾਰਗੇਟ ਹੈ ਜਾਂ ਕਿਸੇ ਨਾਲ ਕੋਈ ਟਾਰਗੇਟ ਨਹੀਂ ਹੈਗਾ ਕਿਸੇ ਨਾਲ ਕੋਈ ਦਾਵਤ ਨਹੀਂ ਹੈਗੀ ਠੀਕ ਹੈ ਜਿੰਨੇ ਵੀ ਉਸਤਾਦ ਨੇ ਜਿੰਨੇ ਸਾਡੇ ਹਰੀਫ ਨੇ ਠੀਕ ਹੈ ਸਾਡੇ ਭਾਈ ਨੇ ਠੀਕ ਹੈ ਅਸੀਂ ਸ਼ੌਕ ਹੀ ਮੁਹੱਬਤ ਵਾਲਾ ਕਰਦੇ ਹਾਂ ਸਹੀ ਸਾਡੇ ਨਾਲ ਮੈਂ ਨਾਮ ਨਹੀਂ ਲੈਣਾ ਇੱਕ ਦੋਸਤ ਨਾਲ ਅਸੀਂ ਸ਼ੌਕ ਕੀਤਾ ਸਾਡਾ ਉਹਨਾਂ ਲੜਾਈ ਦਾ ਝਗੜਾ ਬਣ ਗਿਆ ਅੱਛਾ ਅਸੀਂ ਉਹਨੂੰ ਅੱਛੇ ਤਰੀਕੇ ਨਾਲ ਸੁਲਝਾ ਕੇ ਅੱਛਾ ਚਲੋ ਇਹ ਤੇ ਇੱਕ ਸੈਪਰੇਟ
ਬਿਹਤਰੀਨ ਹਰੀਫ ਕਿਹੜਾ ਤੁਹਾਡੀ ਨਜ਼ਰ? ਤੁਸੀਂ ਕਹਿੰਦੇ ਯਾਰ ਇਹਨਾਂ ਗੇਮ ਖੇਡਣ ਦਾ ਮਜ਼ਾ ਆਇਆ। ਬਿਹਤਰੀਨ ਹਰੀਫ ਜਿਹੜਾ ਸਾਡਾ ਨਾ ਉਸਤਾਦ ਅਜ਼ਹਰ ਕਲੱਬ ਵਾਲਾ। ਅਜ਼ਹਰ ਕਲੱਬ? ਅਜ਼ਹਰ ਕਲੱਬ। ਅੱਛਾ, ਕਿਹੜੀ ਐਸੀ ਗੱਲ ਤੁਹਾਨੂੰ ਚੰਗੀ ਲੱਗਦੀ ਹੈ ਅਜ਼ਹਰ ਕਲੱਬ ਵਾਲੇ ਦੀ? ਸਭ ਤੋਂ ਅੱਛੀ ਗੱਲ ਜਿਹੜੀ ਹੈ ਉਹ ਕੋ ਕੱਟੇ ਕਬੂਤਰ ਨੇ ਨਾ, ਤੁਸੀਂ ਫੋਨ ਕੀਤਾ ਬਾਜ਼ੀ ਲਗਾਣੀ ਹੈ, ਉਹ ਤੁਹਾਡੇ ਨਾਲ ਸ਼ੋਅ ਕਰੇਗਾ। ਕਿਆ ਬਾਤ, ਬੜੀ ਗੱਲ। ਉਹ ਕਿਸੇ ਨੂੰ ਇਨਕਾਰ ਨਹੀਂ ਕਰਦਾ। ਔਰ ਹਕੀਕਤ ਜੀ ਕਿ 2023 ਦੇ ਵਿੱਚ ਉਹ ਕੋ ਕਬੂਤਰ ਨਹੀਂ ਸੀਗੇ। ਉਹਨੇ ਕਿਸੇ ਨੂੰ ਇਨਕਾਰ ਨਹੀਂ ਕੀਤਾ। ਬੜੀ ਗੱਲ, ਸਭ ਨਾਲ ਤਕਰੀਬਨ ਜਿਹਨਾਂ ਨੇ ਸ਼ੌਕ ਹੁੰਦਾ ਉਹਨੇ ਨਾ ਦੱਸਿਆ ਕਿ ਉਹ ਕੋ ਕਬੂਤਰ ਕੱਟੇ ਨੇ ਨਾ, 5-5 ਮਿੰਟ ਵੀ ਉੱਡਦੇ ਨੇ, ਤੁਸੀਂ ਉਹਨੂੰ ਫੋਨ ਕਰਕੇ ਕੋਈ ਸ਼ੌਕ ਕਰਾ ਲਗਾ ਲੱਗ ਗਈ ਬਸ ਲੱਗ ਗਈ। ਅੱਛਾ ਸਰ, ਦੂਜੇ ਨੰਬਰ 'ਤੇ ਇਹ ਦੱਸੋ ਕਿ ਕਬੂਤਰਾਂ ਦਾ ਤੁਹਾਨੂੰ ਇੰਨਾ ਉਹ ਪਛਾਣ ਜਾਂ ਦੂਸਰੀਆਂ ਚੀਜ਼ਾਂ, ਚਲੋ ਹੁਣ ਤਾਂ ਹੋ ਗਈ ਹੋਏਗੀ ਨਾ ਮਤਲਬ ਥੋੜ੍ਹੀ ਬਹੁਤ, ਲੇਕਿਨ ਜਿਹੜੇ ਤੁਹਾਡੇ ਉੱਡਣ ਵਾਲੇ ਕੋਈ ਕਬੂਤਰ ਹੋਏ ਨੇ ਉਹਨਾਂ 'ਚ ਤੁਹਾਡੇ ਹਾਟ ਫੇਵਰੇਟ ਕਿਹੜੇ ਕਬੂਤਰ ਨੇ ਜਿਹੜੇ ਤੁਹਾਨੂੰ ਨਹੀਂ ਭੁੱਲਦੇ, ਤੁਹਾਡੇ ਦਿਲ ਦੇ ਕਰੀਬ ਨੇ? ਇਸ ਟਾਈਮ ਫਾਰਮ 'ਤੇ 5-7 ਕਬੂਤਰ ਨੇ। ਅੱਛਾ, ਜਿਹੜੇ ਮੇਰੇ ਬਹੁਤ ਹਾਰਡ ਫੇਵਰੇਟ ਨੇ, ਇੱਕ ਉਹਨਾਂ 'ਚ ਫੈਸਲਾਬਾਦੀ। ਅੱਛਾ ਜੀ, ਜਿਹਦੀ ਮੈਂ ਤੁਹਾਨੂੰ ਸਟੋਰੀ ਵੀ ਜ਼ਰਾ ਇਹਦੇ 'ਚ ਵੀ ਪਹਿਲੇ ਨਾਮ ਦੱਸ ਦਿਓ ਸਾਰਿਆਂ ਦਾ। ਕਬੂਤਰ ਫੈਸਲਾਬਾਦੀ ਹੈ, ਇੱਕ ਸਾਡਾ ਦੋਸਤ ਅਲੀ ਅਲਾ ਉਹਦਾ ਕਬੂਤਰ ਹੈ। ਅੱਛਾ ਜੀ, ਮੇਰੇ ਦੋਸਤ ਨੇ ਇਕਬਾਲ ਜੀ ਭਾਈ, ਉਹਨਾਂ ਦੇ ਘਰ ਦੇ ਕਬੂਤਰ 8-10 ਨੇ। ਅੱਛਾ ਜੀ, ਜਿਹਨਾਂ ਨੇ ਸ਼ਾਮ ਅੰਧੇਰਾ ਨਹੀਂ ਛੱਡਿਆ, ਉਹਨਾਂ ਨੇ ਆਪਣਾ ਟਾਈਮ ਨਹੀਂ ਛੱਡਿਆ। ਠੀਕ ਹੈ, ਜਿਹੜੇ ਟਾਈਮ 'ਤੇ ਬੈਠਦੇ ਨੇ ਉਸੇ ਟਾਈਮ 'ਤੇ ਬੈਠਦੇ ਨੇ। ਠੀਕ ਹੈ, 7-35 ਉਹ ਨਹੀਂ ਆ ਸਕਿਆ। ਠੀਕ ਹੈ, ਉਹਨੇ 2 ਮਹੀਨੇ ਬਾਅਦ ਫੋਨ ਕੀਤਾ ਜੀ ਮੈਂ ਲਾਹੌਰ ਆਇਆ ਹਾਂ। ਠੀਕ ਹੈ, ਕਬੂਤਰ ਉੱਡਿਆ ਅੱਜ ਤੇ ਕਬੂਤਰ ਬੰਦ ਸੀ। ਅੱਛਾ ਜੀ, ਨਹੀਂ ਉਹ ਜਿੱਥੇ ਉਹਨੇ ਆ ਕੇ ਫੋਨ ਕੀਤਾ ਦਾਤਾ ਸਾਹਿਬ, ਉਹ ਪੂਰਾ ਹਵਾਲਾ ਦੇ ਦਿੱਤਾ ਉਹਨੇ ਆਣਾ ਦਾਤਾ ਸਾਹਿਬ ਜੀ। ਹਾਂਜੀ, ਦਾਤਾ ਸਾਹਿਬ ਆਂਦਾ ਸੀ ਨਾ ਜਦੋਂ ਤੁਸੀਂ ਉਹਨੂੰ ਫੋਨ ਕੀਤਾ, ਉਹ ਆਇਆ ਨਹੀਂ ਦਾਤਾ ਸਾਹਿਬ। ਅੱਛਾ, ਕਿ ਮੈਂ ਜੁਮੇਰਾਤ ਨੂੰ ਆਉਣਾ। ਅੱਛਾ, ਉਹ ਉਸ ਜੁਮੇਰਾਤ ਨੂੰ ਨਹੀਂ ਆਇਆ। ਠੀਕ ਹੈ, 10 ਜੁਮੇਰਾਤ ਲੰਘੀ ਆ, ਫਿਰ ਉਹ ਜਿਸ ਦਿਨ ਆਇਆ ਉਹਨੇ ਕਿਹਾ ਮੇਰਾ ਕਬੂਤਰ ਬੰਦ ਸੀ। ਅੱਛਾ, ਉੱਡ ਰਿਹਾ ਤੁਸੀਂ ਫੜਕ ਲਈ ਜੀ? ਹਾਂਜੀ। ਅੱਛਾ, ਅਲਫਾਜ਼ ਅੱਜ ਵੀ ਯਾਦ ਨੇ। ਉਸ ਕਬੂਤਰ ਨੇ ਨਿਆ ਨਹੀਂ ਦਿੱਤਾ। ਅੱਛਾ ਜੀ, ਕਿੰਨੇ ਵਜੇ ਤੱਕ ਬੈਠਦਾ ਰਿਹਾ? ਪਹਿਲੋਂ 14-15 ਪਿਆਰੇ ਉੱਡਿਆ ਨੀ, 7-7 ਤੀਸਰੀ ਜਗ੍ਹਾ ਛੱਡਿਆ, ਔਰ ਇੱਥੇ ਤੁਸੀਂ ਸਾਨੂੰ ਮਤਲਬ ਬੜਾ ਮੁਤਮਿਨ ਹੋ ਕੇ ਤੁਸੀਂ ਇੱਥੇ ਬੁਲਾਇਆ ਕਿ ਮੈਂ ਜੈਨ ਬਾਈ ਤੁਹਾਨੂੰ ਕਬੂਤਰਾਂ ਦਾ ਸ਼ੌਕ ਕਰਾਉਣਾ। ਇਹ ਕਿਹੜੇ ਕਬੂਤਰ ਨੇ, ਇਹਨਾਂ ਦੀ ਕੀ ਹਿਸਟਰੀ ਹੈ, ਇਹਨਾਂ ਦੀ ਕੀ ਪਰਫਾਰਮੈਂਸ ਹੈ? ਤਕਰੀਬਨ 35-40 ਸਾਲ ਪੁਰਾਣੇ ਕਬੂਤਰ ਨੇ। ਤੁਸੀਂ ਦੇਖੋਗੇ, ਸ਼ੋ ਕਰੋਗੇ, ਮੇਰਾ ਜ਼ਿਆਦਾ ਤੁਹਾਡਾ ਨੌਲੇਜ ਹੈ ਇਸ ਫੀਲਡ ਦੇ ਵਿੱਚ। ਜੀ ਜੀ ਜੀ, ਤੁਹਾਡੀ ਮੁਹੱਬਤ ਬਕਾਇਆ ਜਿਹੜਾ। ਇਹਨਾਂ ਦੇ ਬੱਚੇ ਉੱਥੇ ਉੱਡ ਰਹੇ ਨੇ ਛਾਤੇ? ਜੀ, ਇਹਨਾਂ ਦੇ ਬੱਚੇ ਗਏ ਨੇ ਛਾਤੇ ਹੋ ਜੀ, ਛੁੱਟਣ ਗਿਆ। ਅੱਛਾ, ਤੇ ਕਿਹੜੇ ਕਬੂਤਰ ਦਾ ਸਭ ਤੋਂ ਪਹਿਲੇ ਸ਼ੌਕ? ਦੋ ਕਬੂਤਰ ਆਣਗੇ ਤੁਹਾਨੂੰ ਸਾਰਾ ਬਾਈ, ਮੈਂ ਤੁਹਾਡਾ ਨੰਬਰ ਬਿਜ਼ੀ ਕੀਤਾ, ਮੈਂ ਕਰਦਾ ਹਾਂ ਕਾਲ ਕੋਟ ਤੁਹਾਨੂੰ, ਮੈਂ ਲਾਹੌਰ ਆ ਕਰਦਾ। ਵਾਹ, ਬੰਨੇ ਹੋਏ ਕਬੂਤਰ ਬੱਚੇ ਰਾਤ ਰਹੇ ਨੇ, 4-4 ਗਲੀ ਦੇ। ਮਾਸ਼ਾ ਅੱਲਾ, ਤੁਸੀਂ ਇਸ ਸਾਈਡ ਤੇ ਆਓ, ਮੈਂ ਉਧਰ ਬ੍ਰੀਡਰ ਕਬੂਤਰਾਂ ਦਾ ਸ਼ੌਕ ਪਾਇਆ ਹੋਇਆ। ਇਹ ਹਾਫਿਜ਼ ਸਾਹਿਬ ਦੇ ਕਬੂਤਰ ਨੇ, ਉਹਨਾਂ ਦੇ ਦੋਸਤ ਨੇ ਕਰੀਬੀ, ਤੇ ਹਾਫਿਜ਼ ਸਾਹਿਬ ਅੱਜ ਉਹਨਾਂ ਦੇ ਕੋਲ ਸਾਨੂੰ ਲੈ ਕੇ ਆਏ ਨੇ। ਟੈਡੀ ਕਬੂਤਰ ਨੇ ਵਾਕਈ ਹੀ ਤਾਰੀਫ ਦੇ ਕਾਬਿਲ ਨੇ, ਮਾਸ਼ਾ ਅੱਲਾ। ਮਾਸ਼ਾ ਅੱਲਾ।
और तुहानू इहदे फर्क हुंदे दा शौक कराना मैं। बड़े मुकम्मल कबूतर ने, बड़े अच्छे परां दे कबूतर ने, बड़ियां अच्छियां बगलां ने, साइज बड़े मेनटेन ने कबूतरां दे, माशाल्लाह प्योर कबूतर जी। जिंदाबाद जी सर जी। दूसरा कोई मादी कही लगी? अच्छा जी, लो सर माशाल्लाह जोड़ा बहुत वंड नाल लगा हुआ है, बड़ी तरतीब नाल लगा हुआ है, बड़े कलर नू, बड़े स्ट्रक्चर नू, अखां नू देखते होया इन्हां नू ब्रीडिंग ते लाया माशाल्लाह। माशाल्लाह दूर करो जरा, वाकई ये पुराने कबूतर ने, इन्हां दे स्ट्रक्चर, इन्हां दे फर्क हुंदे और इन्हां दे साइज, इन्हां दे रंग दस रहे ने कि ये वाकई पुराने कबूतर ने और आपस दे विच एक ही नस्ल ने, एक ही ब्रीड है माशाल्लाह। लो सर जी दूसरा दिखाओ केड़ा। इनू निशानी ला लेना, एदिया जिन्या तिया निकलन गिया ना चैंपियन निकलन गिया, याद रखना। बहुत अलग पूरे नंबर का, पूरी रेटिंग का, क्लास का। अच्छा लो दोस्तों, पूरे नंबर ने कबूतर को और सिर तो लैके पैरां तक मुकम्मल कबूतर है। तुसी भी दोस्त शौक करो और अपनी राय भी देना कि कैसे ने। लो जी कुंदा लगा देखो कबूतरां नूं जी, माशाल्लाह देखो सर बगलां दे पर देखो, दुम देखो और पूरी कटिंग देखो, बाहरले पर देखो, माशाल्लाह माशाल्लाह बहुत आला अल्हम्दुलिल्लाह जी। दोस्तों इहदा स्क्रीनशॉट भी लेना और एक फिर मेरे वाल भी भेज देना इस कबूतर का स्क्रीनशॉट परा दा, माशाल्लाह। लो सारा पूरा मुकम्मल कबूतर है, मैं कहना बिल्कुल। हाँ जी बिल्कुल, इस तरह वजूद इस तरह ही है। हाँ जी जड़ा रेशम ना होवे वो कबूतर ही नहीं होंदा जी सर। यह लगी है ना मादी, आंडे ते आई है मादी, जोड़ा ही बड़ा वड्डा लगा, कंप्लीट जोड़ा लगा हुआ है, बेहतरीन इन्हू कहते हैं माशाल्लाह। लो सर माशाल्लाह देखो जरा बाहर के पार भी देखो और अंदर के पार देखो, ये कलर देखो कैसा, लेंथ बहुत अच्छी है परां दी। और गल ये है कि कोई चीज़ सीधी पदरी नहीं करनी पई। बहुत आला जी उसाद जी, हाँ जी पता लग गया जी मैनू, ये भी तो वह भी दोनों जोड़ा ही दस नंबर लगा। ਫਾਨ ਬਾਈ ਤੁਹਾਡੇ ਤੜਫਦਾ ਕਿਉਂ ਸੀ ਬਾਰ ਬਾਰ, ਕੀ ਕਿਹਾ ਹੈ
मैं उत्थे गल्लां च मैं विखणे मैं कहा उस्ताद होणा ना कबूतर फेरिया खलोता। लो जी दोस्तों बहुत आला कबूतर आया जी हद्द विच, ऐसे जोड़ बहुत घट कबूतरां नूं लगदे जैसे इहनूं लगे। किन्ने नंबर है कबूतर च कहिंदे नूं? लो जी ए मादी लगी है उस कबूतर, ए नारा बल्कि वो जोड़ा कंप्लीट हो गया ए वाला ना। लो जी मादी तो हना देना केड़ी लगी है। लो जी दोस्तों देखो शौकर एक केड़ी किन्ने नंबर है मादी की कहंदे हो इनू? 41। लो जी बड़ी अच्छी मादी है, बड़ी कड़ी हुई कबूतरी है। माशाल्लाह जी भाई लो जी दोस्तो बहुत आला कबूतर है माशाल्लाह। ये मुंह ही नहीं होना है कबूतरां दे इदां दे लगे हुए, रंग ही नहीं है, अखा ही नहीं है, स्ट्रक्चर ही नहीं मिलता। नायाब कबूतर ने माशाल्लाह, टैडी कबूतर ने और नायाब कबूतर ने। और सब तो अच्छी गल ये है कि आपस दे विच एक ब्रीड होने के बावजूद जड़ा ने वो इनब्रीड नहीं हुए और खराब नहीं हुए, यह बहुत अच्छा है। इन्होंने अंदर एक पॉइंट है माशाल्लाह। देखो दोम भी कैसी है, तुरते फिरते भी मोर लगते होने कबूतर बहुत आल। लो सर जी मादी केड़ी लगी है ना? लो जी मजा आ गया माती देख, मजा आ गया, क्या बात है। ये चौंट पाए दे 10 नंबर भी है माती च? जो चौंट नंबर माती है चौंट। अच्छा लो जी दोस्तों बहुत अच्छी, बड़ी आला, बड़ी कंप्लीट कबूतरी है। हाँ जी क्या बात है। लो जी नर दिखाओ जो लगा नर, देख लिया जोड़ा हो गया पूरा। यह भी 10 नंबर ही है? ये किन्ने नंबर है? लो जी सर कबूतर देखो माशाल्लाह। माशाल्लाह माशाल्लाह नाम पैदा करने वाला कबूतर है साज। मैं करदा जी इंशाल्लाह जी। उस्ताद जी राणा मुन्ना साहब है कबूतर नूं देख लो, इस कबूतर नूं असीं पूरे 100 नंबर दे के फिर चले हैं। तुसीं भी शौक करो, बाकी भी दोस्त देख रहे ने, बाकी भी अपने दोस्त कीमती राय दिओ यार अपनी। ये कोई हतमी राय नहीं है ते ना ही इहदा कोई डिपलोमा इन्ना सनद है। ये इंजी सीना बसीना जिहड़े सीनियर ने उन्हां तों सिख के देख के असीं भी इत्थे पहुंचे हां, ते जिहड़े साडे तों सीनियर ने उह वी अपने उस्तादां दी खिदमत करके और प्रैक्टिकल दे नाल इत्थे पहुंचे हैं।
ਤੇ ਦੇਖੋ ਤੁਸੀਂ ਵੀ ਦੋਸਤ ਆਪਣੀ ਰਾਏ ਦਿਓ, ਮੈਨੂੰ ਤਾਂ ਬਹੁਤ ਪਸੰਦ ਆਇਆ ਕਬੂਤਰ। ਔਰ ਦੇਖੋ ਦੁੰਮ ਕਿੱਦਾਂ ਫੜ ਕੇ ਸਿੱਧੀ ਕਰਨ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ ਕਿ ਪੱਤਾ ਥੱਲੋਂ ਸਿੱਧਾ ਕਰੋ ਪੱਤਾ ਉੱਤੋਂ, ਨਹੀਂ ਬਿਲਕੁਲ ਪਹਿਲੇ ਕੰਪਲੀਟ ਔਰ ਫੁੱਲ ਕਟਿੰਗ ਦੇ ਕਬੂਤਰ ਨੇ, ਕਿਤੇ ਪਾਸੇ ਵਿਗੜੇ ਕਬੂਤਰ ਨਹੀਂ ਕਿ ਇਹਨਾਂ ਨੂੰ ਜੋੜਾ ਲਾਉਣਾ ਪਵੇ। ਇਹੋ ਜਿਹੇ ਕਬੂਤਰ ਹੋਣ, 10 ਹੋਣ, 10 ਮਾਦੀਆਂ ਛੱਡੀਆਂ ਹੋਣ ਤਾਂ ਪੂਰੀ ਜ਼ਿੰਦਗੀ ਅਨਬੈਲੈਂਸ ਬੱਚਾ ਨਹੀਂ ਕੱਢਣਗੇ, ਇਤਨੇ ਅੱਛੇ ਸਟਰਕਚਰ ਦੇ ਕਬੂਤਰ ਨੇ। ਲਓ ਸਰ ਇਹ ਕੀ ਹੈ, ਇਹ ਮਾਦੀ ਇਹਦੇ ਨਾਲ ਲੱਗੀ? ਅੱਛਾ ਇਹਦੀ ਮਾਦੀ ਉੱਤੇ ਆ, ਇਹ ਵੀ ਨਾ ਰਹੇ। ਹਾਂ ਜੀ ਉਹ ਦੇਖ ਲਿਆ, ਇਹ ਥੋੜਾ ਕਸ ਮਾਰਦਾ। ਅਗਲੇ ਪੰਜਿਆਂ ਵਾਲੇ, ਕਿਆ ਬਾਤ ਹੈ। ਹਾਂਜੀ ਲਾਈ ਚੱਲ ਜੀ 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 ਉੱਧਰ ਕਰ। ਅੱਛਾ ਜੀ ਠੀਕ ਹੈ। ਅੱਛਾ ਮਾਸ਼ਾਅੱਲਾ ਇੱਥੇ ਕਿਸੇ ਘਰੋਂ ਕਬੂਤਰ ਲਿਆ ਕੇ ਛੱਡੀ ਦਾ, ਕਬੂਤਰ ਡੱਬੇ ਚੋਂ ਕੱਢ ਕੇ ਤੂੰ ਗੁੜਕਣ ਡਿਆ। ਪਹਿਲੇ ਤੇ ਦਾਣੇ ਵਾਲ ਵੇਚਦਾ ਨਾ ਉਹ, ਕਿ ਮੋਟਾ ਦਾਣਾ ਹੈ, ਫਿਰ ਉਸ ਤੋਂ ਬਾਅਦ ਚੰਗਾ ਗੁੜਕਦਾ ਠਾਪੇ ਮਾਰਦਾ। ਅੱਛਾ ਅੱਛਾ ਜੀ ਦੋਸਤੋ ਦੇਖੋ ਇਹ ਕੈਸਾ ਕਬੂਤਰ, ਇਹਦੇ ਵਿੱਚ ਤੁਹਾਨੂੰ ਕਾਲੇ ਮੂੰਹ ਵਾਲਾ ਸ਼ੇਪ ਵੀ ਨਜ਼ਰ ਆ ਰਿਹਾ, ਅੱਖਾਂ ਵਧੀਆ ਕਤਾ, ਮੋਢੇ ਤੇ ਛਾਪ, ਬੜਾ ਪੱਕਾ ਪੀਡਾ ਕਬੂਤਰ ਹੈ, ਬੜਾ ਪਾਕਟ ਕਬੂਤਰ। ਹਾਲਾ ਜੀ ਲੋ ਜੀ ਦੋਸਤੋ ਬੜੀ ਆਲਾ ਤੇ ਬੜੀ ਬਰੀਡਰ ਕਬੂਤਰ ਜੀ ਦਾ ਅੱਖਾਂ ਦੇ ਵਿੱਚ ਤੁਹਾਨੂੰ ਇਹਦੇ ਬੜੀ ਅਲੱਗ। ਬਹੁਤ ਅਲੱਗ ਜੀ, ਪੂਰਾ ਮਜ਼ਾ ਆ ਰਿਹਾ ਦੇਖ ਕੇ ਮਾਸ਼ਾਅੱਲਾ। ਹਾਂਜੀ ਨਹੀਂ ਇੱਕੋ ਜਿਹੇ ਕਬੂਤਰ ਨੇ, ਇੱਕ ਜੈਸੇ ਕਬੂਤਰ ਨੇ।
बड़ी नस्ली कबूतरी और बड़े आला बच्चे कड़न वाली कबूतरी। एक जो गूढ़ा जहा कबूतर गया उस छापदार जहा जो राणा साहब टैग किया सारे पाकिस्तान के जिन्हें कबूतर बाद सा प्यार करते उन्होंने टैग कर रहे कि जड़ा भनोगे उ लाल निकलेगा पिछा जिन्हें बच्चे कटेगा चैंपियन बैन के थप्पा बच्चा नहीं कटेगा सारी जिंदगी। हाँ जी हाँ जी हाँ जी शिकर जीते बहुत पसंद है जी सर देखो माशाल्लाह कैसे कर ले माशाल्लाह। बहुत आला बाबर भाई कहिंदे ने कि इस कबूतरी तो जो मर्जी बना लो इस कबूतरी दे इस कबूतरी का पारा उन्होंने कहा तकरीबन सारे कबूतर च मैं पाया बिल्ला जी सारे कबूतर थोड़ी थले हाथ है ला लो स्टाइल बदल ऐसा बहुत थोड़ी थले टेक सी ना जो लेंटर थले नी दे दें कंबा लोहे का हां लो जी वाकई कबूतरी है जिन्हों कबूतरी कहंदे बड़ी ब्रीडर और पूरे साइज दी माशाल्लाह 41 नंबर माशाल्लाह दिखाओ जी वो देख लिया तुमने देख लिया लेके आ रहे हो हाँ फड़ने जरा साजी पसीना भी आ गया फुल पूरे पार देखो जेड़ा तुसी कबूतर देखो वो सेंचा आना जी
ਮੇਰਾ ਕੋਈ ਕਬੂਤਰ ਨਹੀਂ ਐਸਾ ਹੈ ਜੀ ਕਬੂਤਰ ਨਾ ਆਵੇ। ਤੇ ਉਸਤਾਦ ਜੀ ਕਿੰਨਾ ਖਜ਼ਾਨਾ ਹੈ, ਕਿੰਨੇ ਤੋੜੇ ਨੇ? ਤੋੜੇ ਬੜੇ ਹੈ, ਤੋੜੇ ਅੱਛਾ। ਲੋ ਜੀ ਦੋਸਤੋ, ਇੱਕ ਹੋਰ ਕਬੂਤਰ ਆਇਆ ਜੀ। ਅਬੂ ਜੀ अच्छा अच्छा जी, कर दा शानी को फोन दे देना, तू आ काम कर दे, आ फोन शानी को फड़ा दे, फोन शानी जी, शानी उरा आ, शानी कैमरे वाला फोन फड़ काम कर जी। दोस्तों कबूतर एक और आया बड़ा आला, देखो इदा पर लगे ने जिदा किसी ने हाथ ना फड़ के लाए ने, कला कला पर जिदा आप चनाई की पर माशाला। बहुत खूब हो सर क्या। लो दोस्तों देखो कबूतर आया माशाल्लाह, एक नू फड़िया ते दूसरा जेड़ा गया ना वो भुल गया, नवा आया ते पिछला भुल गया, माशाल्लाह ऐसे कबूतर ने। तुहानू कुंडा दिखावा इहदा, देखो जरा कुंडा रखा है, वीर वी पर चंगे लगे है। और के बस दिखाने और कबूतर अच्छा जी, अच्छा जी तुसी अगले जिन्ने सेंटे देखे भूल जाओगे। बहुत अच्छे शेयर कर दे एंड करते जिथे नाम तुसी पर देखता ਉੱਥੇ ਕੋ ਬਜ਼ੁਰਗ ਨੇ ਉਹਨਾਂ ਕੋ ਲਾਲ ਕੇ ਕੁੱਤਰ ਨੇ ਇਸ ਤਰ੍ਹਾਂ ਨੇ ਕਦੀ ਕੁੱਤਰ ਜਿਹਨਾਂ ਦਾ ਆਇਆ ਉਹਨਾਂ ਨੇ ਮੇਰੇ ਤੇ ਕੁੱਤਰ ਨਹੀਂ ਆਇਆ। ਅੱਛਾ ਅੱਛਾ ਉਹ ਲਾਲ ਕੇ ਤੁਸੀਂ ਉਹ ਕੁੱਤਰ ਦੇਖੋਗੇ। ਅੱਛਾ ਉਹ ਲੈ ਆਏ ਉਹਨਾਂ ਕੋ 10 ਕੁੱਤਰ ਲਿਆਣੇ ਨੇ, ਠੀਕ ਆ ਕੇ 10 ਮਰਦੀਆਂ ਲਾ ਕੇ ਨਾ ਤੇ ਫਿਰ ਉਹਨਾਂ ਨੂੰ ਜੋੜੇ ਡਾਲ ਕੇ ਉਹਦੇ ਜਿਹੜੇ ਬੱਚੇ ਕਿ ਉਹ ਫਾਰਮ ਤੇ ਛੱਡ। ਓਕੇ ਹੋ ਗਿਆ, ਕਿਉਂਕਿ ਇਹ ਕੁੱਤਰ ਬੱਚੇ ਛੱਡੇ ਨਾ ਜਦੋਂ ਕੋਈ ਬੱਚਾ ਵੀ ਚਲਾ ਗਿਆ ਉਹਨੇ ਕੋ ਨਸਲ ਤੋੜ ਲੈਣੀ ਤੋੜ ਲੈਣੀ ਉਹਨੇ ਆਪਣੀ ਸਾਰੀ ਨਸਲ ਬਣਾ ਲੈਣੀ। अख का साइज देखो नहीं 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 मतलब ब्लड लाइन एक हाथ बंदे का हाथ एक अपने हाथ आउट नहीं होते हैं। एक वो आई है जी 41 नंबर जिन्होंने चिटकनिया होगी वे जे साइज की, लेकिन वो 41 लेकिन अगों उन्होंने नाल नारंज का लाया कि वह निखारता बना लिया होर अच्छा बना लिया माशाला। बहुत सर अंडिया से आई है कबूतरी है ਦਸ
लो भाई जान माशाल्लाह कबूतर ते हाफ साहब का नाम लिखा होया 10 नंबर कबूतर है करो हाँ शौक बच्चे पालन डे कबूतर वैसे बहुत आला सर पूरे नंबर ने कबूतर ने माशाल्लाह वाकई आप सब तारीफ के काबिल है कबूतर दस नंबर ब्रीडर कबूतर है देखो कैसी कलर कैसा स्ट्रक्चर कैसा उड़ाए ने कि ना पिया बबील क्यों सर बबील ना क्यों अच्छा नो डाउट यार वाकई बहुत नस्ली कबूतर ने बड़े अच्छे परां दे कबूतर ने हर बंदे दी सच्ची अपनी अपनी तुहानू पता राय अपनी अपनी चॉइस है हां जी हां जी इन्हां सारे च लाड़ा ओही है जिहदा नाम वर्ल्ड चैंपियन है समझ गए फिरोजपुरी कबूतर मादी बड़ी अच्छी लगी उन्हें इन कीता स्टेट परां दा वो कच्चे रंग दा अखां अखां सिर्फ मादी बहुत अच्छी उन्हें नु सवा रहे दस नंबर हालांकि उन्होंने जी उन्हें मादी लाई करीब पर मादी वो तो भी चंगी लगती है उस तो पीछे बच्चे बन रहे हाँ जी दिखाओ अच्छा जी अच्छा ਕਬੂਤਰ ਪੁਰਾਣੇ ਕਬੂਤਰ ਜੋ ਫਿਰੋਜ਼ਪੁਰੀ ਕਬੂਤਰ ਬਣੇ ਇੱਕ ਮੱਗਰ ਪਿਆ ਤੇ ਫਿਰੋਜ਼ਪੁਰੀ ਪਿਆ ਇਹਦੇ ਤੁਹਾਨੂੰ ਭੈਣ ਵੀ ਦਿਖਾਉਂਦਾ ਪੁਰਾਣਾ ਡੱਬਾ ਹਾਂਜੀ ਉਹ ਨਾਲ ਜਿਹੜੇ ਨਾਲ ਕਮਾਜ ਠੀਕ ਠੀਕ ਲੈ ਕੇ ਆਉਂਦੇ ਠੀਕ
ਲੋ ਜੀ ਦੋਸਤੋ ਜੌਂਸਰੀ ਕਬੂਤਰ ਇਹਨਾਂ ਬਣਾਏ ਮਾਸ਼ਾਅੱਲਾ ਤਕਰੀਬਨ ਗੋਲ ਚੱਕਰ ਹੈ, ਗੋਲ ਚੱਕਰ ਘੁੰਮ ਕੇ ਨਾਲ ਹੀ ਫੋਟੋ ਸਾਰੀ ਸਭ ਨੂੰ ਮਿਲਦੀ। ਬੜੀ ਗੱਲ ਅਸੀਂ ਨੀ ਯਕੀਨ ਕਰਾਉਣਾ, ਤੁਸੀਂ ਕਬੂਤਰ ਕੋਲ ਰੱਖੋ, ਇਹ ਚੰਗਾ ਕਬੂਤਰ ਵਿੱਚ ਬੱਚਾ ਇਹਦੀ ਧੀ ਹੈ। ਲੋ ਜੀ ਦੇਖੋ ਮਾਸ਼ਾਅੱਲਾ, ਹਾਂ ਹਾਂ ਬਿਲਕੁਲ, ਇਹ ਧੀ ਜੇ ਇਸ ਕਬੂਤਰ ਦੀ ਮਾਸ਼ਾਅੱਲਾ, ਬਾਪ ਤੇ ਬਾਪ ਆ, ਪਰ ਧੀ ਦਾ ਵੀ ਜਵਾਬ ਨੀ ਆ। ਬੜੀ ਆਲਾ ਰੰਗਾਂ ਦੀ ਆਪ ਵੀ ਉੱਡੀ। ਅੱਛਾ, ਉਸਤਾਦ ਜੀ ਰਾਤ ਤੋਤੇ ਵਾਲਾ ਜੋੜਾ ਦਿਖਾਓ ਤੇ ਤੁਹਾਡਾ ਸ਼ੌਕ ਹੋਵੇ, ਜਿਹਦਾ ਫਿਰ ਉਸਤਾਦ ਨੀ ਕਹਿੰਦੇ ਰਾਤ ਹੋਵੇ। ਬਹੁਤ ਆਲਾ ਸਰ, ਪੂਰਾ ਜਿਹਨੂੰ ਕਹਿੰਦੇ ਨੇ ਨਾ ਨਸ਼ਾ ਹੋਣਾ, ਹੋਏ ਇੱਕ ਹੀ ਲਾਈਨ ਆ, ਇੱਕ ਹੀ ਸਟਰਕਚਰ ਆ, ਇੱਕੋ ਹੀ ਜਿਸਮ ਦੇ, ਇੱਕ ਹੀ ਖਾਨਦਾਨ ਦੇ ਖੂਨ ਦੇ ਕਬੂਤਰ, ਬਾਹਰ ਦਾ ਕੋਈ ਨਹੀਂ ਆ। ਇੱਕ ਦੋ ਵਿੱਚ ਕਬੂਤਰ ਨਜ਼ਰ ਆਏ ਆ, ਫਿਰੋਜ਼ਪੁਰੀ ਪਾ ਠੀਕ ਹੈ ਨਾ, ਉਹ
ਜਾਵਾਂ ਜੀ ਜਾਂ ਕੋਈ ਹਲਕਾ ਫੁਲਕਾ ਗੋਲਡਨ ਜਿਹਾ ਪਾਰਾ ਜਿਹਾ ਪਿੱਕੇ ਜੌਂਸਰੇ ਜੀ ਇਹਨਾਂ ਨੇ ਬਣਾਏ ਆ ਜਿਹਨਾਂ ਨੂੰ ਕਹਿੰਦੇ ਆ ਉਹ ਸਹਾਰਨਪੁਰੀ ਅਤੇ ਉਹ ਕੁਛ ਲਾਲ ਲਾ ਕੇ ਬਾਕੀ ਬੜੇ ਨਸਲੀ ਕਬੂਤਰ ਨੇ ਅੱਜ ਰਾਤ ਇਕੱਠ ਵੀ ਹੈ ਦੋਸਤੋ ਉਸਤਾਦ ਮੀਆਂ ਨਦੀਮ ਬਸ਼ੀਰ ਸਾਹਿਬ ਦਾ ਉੱਥੋਂ ਵੀ ਲਾਈਵ ਹੋਵਾਂਗੇ ਅਤੇ ਸਾਡੇ ਨਾਲ ਰਹਿਣਾ ਜੇ ਤੁਸੀਂ ਠੀਕ ਸਾਹਿਬ ਇਹ ਸਾਡੇ ਭਾਈ ਨੇ ਇਰਫਾਨ ਸਾਹਿਬ ਇਹ ਵੀ ਨਦੀਮ ਸਾਹਿਬ ਦੇ ਬੜੇ ਵੱਡੇ ਲਵਰ ਨੇ ਔਰ ਬੜੇ ਵੱਡੇ ਸਪੋਰਟਰ ਨੇ ਲਹਿਬਾਨਾ ਜਿਹੜਾ ਨਾ ਇਹਨਾਂ ਦੀ ਬੜੀ ਮੁਹੱਬਤ ਹੈ ਹਾਫਿਜ਼ ਸਾਹਿਬ ਦੇ ਨਾਲ ਨੂੰ ਬੰਦਾ ਇੱਕ ਹੁੰਦਾ ਤੇ ਬਰਿਆਨੀਆਂ ਦੇ ਮਟਨਾਂ ਦੇ ਮੱਛਲੀਆਂ ਦੇ ਚਾਰ ਚਾਰ ਥਾਲ ਆ ਜਾਂਦੇ ਇੰਨੀ ਮੁਹੱਬਤ ਕਰਦੇ ਦੋਸਤਾਂ ਨਾਲ ਇੰਨਾ ਮਾਸ਼ਾਅੱਲਾ ਅੱਛਾ ਜਿਹੜਾ ਨਾ ਉਹ ਤਾਮਨ ਕਰਦੇ ਹੈਗੇ ਦੋਸਤਾਂ ਨੂੰ ਮਹਿਮਾਨਵਾਜ਼ੀ ਕਰਦੇ ਅਤੇ ਬੇਸਿਕਲੀ ਇਹ ਸ਼ੌਕ ਵੀ ਇਸੇ ਤਰ੍ਹਾਂ ਹੀ ਹੈ ਅਤੇ ਦੂਜੇ ਨੰਬਰ 'ਤੇ ਮੈਂ ਦੋਸਤਾਂ ਨੂੰ ਦੱਸਾਂਗਾ ਹਾਫਿਜ਼ ਸਾਹਿਬ ਨੇ ਗੱਲ ਕੀਤੀ ਕਿ ਮੇਰੇ ਨਾਂ ਦੇ ਨਾਲ ਮੇਰੇ ਦੋਸਤ ਨੇ ਭਾਈ ਨੇ ਮੁਹੱਬਤ ਵਾਲੇ ਨੇ ਵਰਲਡ ਚੈਂਪੀਅਨ ਲਾ ਦਿੱਤਾ ਪਿਆਰ ਨਾਲ ਲੋਕ ਕਹਿ ਦਿੰਦੇ ਵੱਡੇ ਛੋਟਿਆਂ ਨੂੰ ਕਹਿ ਦਿੰਦੇ ਨੇ ਬਜ਼ੁਰਗ ਆਪਣੇ ਬੱਚੇ ਨੂੰ ਕਹਿ ਦਿੰਦੇ ਨੇ ਇਹ ਜਨਰਲ ਬਣੇਗਾ ਵੱਡਾ ਹੋ ਕੇ ਜਾਂ ਕਿਸੇ ਨੂੰ ਕੋਈ ਡਾਕਟਰ ਕਹਿ ਦਿੰਦਾ ਕੋਈ ਦੇਖਦਾ ਨਾ ਆਪਣੀ ਨਜ਼ਰ ਨਾਲ ਹਰ ਬੰਦੇ ਦੀ ਆਪਣੀ ਨਜ਼ਰ ਹੈ ਅਤੇ ਮੈਂ ਦੋਸਤਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਯਾਰ ਦੇਖੋ ਤਨਕੀਦ ਬਰਾਏ ਤਨਕੀਦ ਬੁਰੀ ਚੀਜ਼ ਹੁੰਦੀ ਹੈ ਔਰ ਤਨਕੀਦ ਬਰਾਏ ਇਸਲਾਹ ਇਹ ਅੱਛੇ ਔਰ ਖਾਨਦਾਨੀ ਲੋਕਾਂ ਦਾ ਸ਼ੇਵਾ ਹੈ ਤਨਕੀਦ ਤੁਸੀਂ ਕਰੋ ਕੋਈ ਮਸਲਾ ਨਹੀਂ ਤੁਹਾਨੂੰ ਤੁਹਾਨੂੰ ਇਜਾਜ਼ਤ ਹੈ ਲੇਕਿਨ ਉਹ ਪਲੀਜ਼ ਉਹ ਤਨਕੀਦ ਕਰੋ ਜਿਹਦੇ ਨਾਲ ਅਗਲੇ ਦੀ ਸਲਾਹ ਹੋ ਜਾਏ ਉਹ ਤਨਕੀਦ ਨਾ ਕਰੋ ਕਿ ਜਿਹਦੇ ਵਿੱਚ ਨਜ਼ਰ ਆ ਜਾਏ ਕਿ ਜਿਹੜਾ ਤਨਕੀਦ ਕਰ ਰਿਹਾ ਬੰਦਾ ਉਹ ਆਪ ਪੈਦਲ ਹੈ ਉਹਦਾ ਆਪਣਾ ਕੋਈ ਤਾਰਫ ਨਹੀਂ ਹੈ ਉਹਦਾ ਆਪਣਾ ਕੋਈ ਕੁਛ ਨਹੀਂ ਹੈ ਅਤੇ ਇਸ ਵਾਸਤੇ ਤੁਸੀਂ ਤਨਕੀਦ ਜ਼ਰੂਰ ਕਰੋ ਲੇਕਿਨ ਤਨਕੀਦ ਜਿਹੜੀ ਨਾ ਉਹ ਬਰਾਏ ਸਲਾਹ ਰੱਖੋ ਔਰ ਅਗਰ ਕੋਈ ਬੰਦਾ ਸ਼ੌਕ ਦੇ ਨਾਲ ਆਪਣੀ ਲਗਨ ਨਾਲ ਆਪਣੀ ਜੁਸਤਜੂ ਨਾਲ ਅੱਗੇ ਆ ਰਿਹਾ ਪਰਫੋਰਮੈਂਸ ਨਾਲ ਅੱਗੇ ਆ ਰਿਹਾ ਉਹਨੂੰ ਐਪਰੀਸ਼ੀਏਟ ਕਰੋ ਜਦੋਂ ਕਬੂਤਰ ਉੱਡਦੇ ਨੇ ਤਾਂ ਕਬੂਤਰ ਨੂੰ ਵਰਲਡ ਚੈਂਪੀਅਨ ਦੀ ਛੱਤ ਦੇ ਨਾਲ ਅਗਰ ਕਬੂਤਰ ਦੀ ਮੋਹਰ ਲੱਗਦੀ ਤਾਂ ਕਬੂਤਰਾਂ ਨੂੰ ਕੋਈ ਘੰਟਾ ਵੱਧ ਨਹੀਂ ਮਿਲਦਾ ਜਾਂ ਉਹਨਾਂ ਦੇ ਦੋ ਘੰਟੇ ਕੱਟੇ ਨਹੀਂ ਜਾਂਦੇ ਉਹ ਪੂਰੇ ਸ਼ਹਿਰ ਨਾਲ ਉੱਡ ਕੇ ਭੇੜ ਕੇ ਆਪਣੇ ਜ਼ੋਰੇ ਬਾਜ਼ੂ ਅਤੇ ਆਪਣੀ ਫਨਕਾਰੀ ਦੇ ਸਿਰ 'ਤੇ ਅੱਗੇ ਆਉਂਦੇ ਨੇ ਉਹ ਦੱਸਦੇ ਨੇ ਕਿ ਸਾਡੇ ਪਿੱਛੇ ਉਸਤਾਦ ਬੈਠੇ ਨੇ ਠੀਕ ਹੈ ਕਿ ਨਹੀਂ ਇੰਨੀ ਪਰਫੋਰਮੈਂਸ ਅਗਰ ਦਿਖਾਉਣੀ ਹੈ ਤਾਂ ਫਿਰ ਉਹ ਬੰਦਿਆਂ ਨਾਲ ਇਜਾਜ਼ ਤਾਂ ਲੱਗਦੇ ਹੀ ਨੇ ਨਾਮ ਦੇ ਨਾਲ ਅਤੇ ਮੈਂ ਤਾਂ ਹਾਫਿਜ਼ ਸਾਹਿਬ ਨੂੰ ਮਤਲਬ ਖਰਾਜੇ ਤਸੀਨ ਪੇਸ਼ ਕਰਾਂਗਾ ਕਿ ਯਾਰ ਉਹਨਾਂ ਨੇ ਇਤਨੀ ਅੱਛੀ ਟੀਮ ਦੀ ਸਿਲੈਕਸ਼ਨ ਕੀਤੀ ਹੋਈ ਆ ਇੰਨੀ ਆਪਣੀ ਮਾਰਕਿੰਗ ਕੀਤੀ ਹੋਈ ਆ ਕਿ ਹਾਫਿਜ਼ ਸਾਹਿਬ ਨੇ ਕਬੂਤਰ ਵੀ ਬੜੇ ਅੱਛੇ ਬਣਾਏ ਟੀਮ ਵੀ ਬੜੀ ਅੱਛੀ ਬਣਾਈ ਔਰ ਮੇਰਾ ਨਹੀਂ ਖਿਆਲ ਅਗਰ ਕੋਈ ਐਸੀ ਛੱਤ ਹੋਵੇ ਮੇਰੇ ਨਾਲ ਵੀ ਜ਼ਰੂਰ ਸ਼ੇਅਰ ਕਰੇ ਮੈਂ ਉਹਦਾ ਵੀ ਲਾਈਵ ਕਰਾਂਗਾ ਕਿ ਲਾਹੌਰ 'ਚ ਐਸੀ ਛੱਤ ਹੋਵੇ ਕਿ ਜਿਹਨੇ ਮੁਸਲਸਲ ਲਗਾਤਾਰ 100 ਤੋਂ ਪਲੱਸ ਟੂਰਨਾਮੈਂਟ ਵਿਨ ਕੀਤੇ ਹੋਣ ਔਰ 7 ਤੋਂ 5 ਕਬੂਤਰ ਬੈਠੇ ਹੋਣ ਕੋਈ ਕਿਸੇ 'ਚ ਉੜਿਆ ਕੋਈ ਕਿਸੇ 'ਚ ਨਹੀਂ ਉੜਿਆ ਸੌਵਾਂ ਦੇ ਹਿਸਾਬ ਨਾਲ ਕੌਣ ਬੰਦਾ ਰਲਦਾ ਕੱਪਾਂ ਦੇ ਵਿੱਚ ਇਹ ਕਿੰਨੇ ਨੰਬਰ ਕਬੂਤਰ ਹੈ ਉਸਤਾਦ ਜੀ ਹੈਗਾ 64 64 ਤੇ ਤੁਹਾਡੇ ਕੋਲ ਕਿੱਥੋਂ ਆਏ ਨੇ ਇਹ ਕਬੂਤਰ ਬਸ ਆ ਗਏ ਆ ਗਏ ਨੇ ਅੱਛਾ ਜੀ ਜਿੰਦਾਬਾਦ ਆਪਣੇ ਵੱਡੇ ਭਾਈ ਹੈਗੇ ਇੱਕ ਇਹਨਾਂ ਦਾ ਪਿਆਰ ਹੈਗਾ ਇੱਕ ਨਾ ਬੜਾ ਪਿੰਡ ਨੂੰ ਜਰਪਾਲ ਰਾਣਾ ਸਦੇ ਹੈਗਾ ਹਾਂਜੀ ਇੱਕ ਉਹਨਾਂ ਦਾ ਮੇਰਾ ਬੜਾ ਪਿਆਰ ਹੈ ਉਹਨਾਂ ਦਾ ਸ਼ੌਕ ਕੀਤਾ ਦੇਖੋ ਨਾ ਹਸਾ ਰਹੇ ਹੈਗੇ ਮਨਸੂਬ ਹੋ ਰਹੇ ਨੇ ਨਾ ਕਬੂਤਰਾਂ ਦਾ ਹੱਕ ਵੀ ਇੱਥੇ ਹੀ ਬਣਦਾ ਸੀ ਹਾਂਜੀ ਦੇਖੋ ਜੀ ਦੋਸਤੋ ਕਿੱਥੇ ਤੱਕ
ਕਿੰਨਾ ਤੋੜ ਸਕਦੇ ਹੈਲੋ ਹੈਲੋ ਕੀ ਬਾਤ ਇਹੀ ਕਬੂਤਰਾਂ ਦੀ ਗੱਲ ਲੈਮੇ ਤੋਂ ਫਿਰ ਜੱਤਲ ਕਿੰਨੇ ਹਾਂ ਬਹੁਤ ਬੜੇ ਜਿਹੜੇ ਜੇਠ ਵਾਲਾ ਕਬੂਤਰ ਹੈ ਜਿਹਦੇ ਥੋੜਾ ਜਾਤੀ ਖਤਮ ਹੋ ਕਿਸ਼ਤੀ ਹੱਡੀ ਖਤਮ ਹੋ ਗਈ ਹਾਂ ਤੇ ਕਬੂਤਰ ਖਤਮ ਹੋ ਗਿਆ ਲੋ ਜੀ ਦੋਸਤੋ ਜੋੜਾ ਲੱਗਾ ਦੇਖੋ ਮਾਸ਼ਾਅੱਲਾ ਮਾਸ਼ਾਅੱਲਾ ਬਸ ਜੀ ਸਾ ਜੀ ਅੱਛਾ ਬੜਾ ਜ਼ਰੂਰੀ ਕੰਮ ਜਾਣਾ ਸੀ ਚਾਰ ਸੌ ਉਹ ਕਬੂਤਰ ਬਿਮਾਰ ਹੋ ਗਿਆ ਜਿੰਨੇ ਦਿਨ ਉਹ ਬਿਮਾਰ ਰਿਹਾ ਉਨੇ ਦਿਨ ਐਰ ਬਿਮਾਰ ਰਿਹਾ ਦੁਬਾਰਾ ਲਵ ਦੱਸਦਾ ਕਬੂਤਰ ਕੋਲ ਹੀ ਸੌਂਦਾ ਸੀ ਉਹਦੇ ਕੋਲ ਹੀ ਬੈਠਦਾ ਸੀ ਇਹਨੇ ਪਲ ਪਲ ਦੀ ਵੀ ਖਬਰ ਰੱਖੀ ਹੈ ਕਿ ਯਾਰ ਕਿਤੇ ਉਹ ਕਬੂਤਰ ਦੀ ਉਮਰ ਹੈਗੀ 26 ਸਾਲ ਅੱਛਾ ਖਾਦ ਬਿਮਾਰ ਬੰਦ ਹੋ ਗਿਆ ਅੱਛਾ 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 ਕਬੂਤਰ ਇੱਕ ਲਿਆ ਰਹੇ ਬਸ ਇੱਕ ਕਬੂਤਰ ਦਿਖਾ ਲਈਏ ਉਸ ਬਾਤ ਕਰ ਲੈਣ ਗਏ ਚਾਪ ਸਾਹਿਬ ਇੰਨੀ ਅੱਛੀ ਕਾਰਕਰਦਗੀ ਇਹਨਾਂ ਨਾਮ ਇੰਨੇ ਘੱਟ ਟਾਈਮ 'ਚ ਇੱਦਾਂ ਦੇ ਰਿਕਾਰਡ ਮੈਨੂੰ ਇਹ ਦੱਸੋ ਕਿ ਕਬੂਤਰਬਾਜ਼ੀ ਦੇ ਵਿੱਚ ਸੀਨੀਅਰ ਦੇ ਨਾਲ ਵੀ ਰਾਬਤਾ ਤੁਹਾਡਾ ਮੁਲਾਕਾਤਾਂ ਔਰ ਗੈਟ ਟੂਗੈਦਰ ਨਾਮ ਸੁਣਦੇ ਸਾਰਾ ਕੁਛ ਦੇਖਦੇ ਹੋ ਟੂਰਨਾਮੈਂਟ ਕਮੇਟੀਆਂ ਨੂੰ ਵੀ ਦੇਖਦੇ ਹੋ ਟੂਰਨਾਮੈਂਟ ਔਰਗਨਾਈਜ਼ਰਸ ਨੂੰ ਵੀ ਦੇਖਦੇ ਹੋ ਉਹਨਾਂ ਦੇ ਫੈਸਲਿਆਂ ਨੂੰ ਵੀ ਦੇਖਦੇ ਹੋ ਠੀਕ ਹੈ ਉਹਨਾਂ ਦੀਆਂ ਪੈਸੇ ਦੀਆਂ ਕਟੌਤੀਆਂ ਨੂੰ ਵੀ ਦੇਖਦੇ ਹੋ ਅਪ ਐਂਡ ਡਾਊਨ ਵੀ ਦੇਖਦੇ ਹੋ ਤੁਸੀਂ ਕਬੂਤਰਬਾਜ਼ੀ ਦੇ ਹਵਾਲੇ ਨਾਲ ਮੈਸੇਜ ਕੀ ਦੇਣਾ ਚਾਹੋਗੇ ਔਰਗਨਾਈਜ਼ਰਸ ਨੂੰ ਔਰ ਖੇਲਣ ਵਾਲੇ ਨੂੰ ਦੋਨਾਂ ਨੂੰ ਦੋ ਲੈਦਾ ਲੈਦਾ ਮੈਸੇਜ ਦੇ ਜਿਹੜੇ ਟੂਰਨਾਮੈਂਟ ਕਰਵਾਉਂਦੇ ਨੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਬੜੇ ਅੱਛੇ ਟੂਰਨਾਮੈਂਟ ਕਰਵਾਉਂਦੇ ਨੇ ਬੜੇ ਅੱਛੇ ਉਸਤਾਦਾਂ ਦੇ ਨਾਮਾਂ ਦੇ ਨਾਲ ਉਹ ਟੂਰਨਾਮੈਂਟ ਕਰਵਾਉਂਦੇ ਨੇ ਠੀਕ ਹੈ ਲੇਕਿਨ ਜਿਸ ਤਰ੍ਹਾਂ ਇਨਾਮਾ ਦੇਣਾ ਮਿਲਣਾ ਚਾਹੀਦਾ ਨਾ ਜੀ ਉਸ ਤਰ੍ਹਾਂ ਇਨਾਮ ਨਹੀਂ ਮਿਲਦਾ ਅਸੀਂ ਇੰਨੀ ਮਿਹਨਤ ਕਰਦੇ ਹਾਂ ਸਾਰਾ ਸਾਲ ਮਿਹਨਤ ਕਰਦੇ ਹਾਂ ਜੀ ਇੱਕ ਸਾਲ ਬਾਅਦ ਜਾ ਕੇ ਵੀ ਮਿਲਣਾ ਇਨਾਮਾ ਦੇ ਉਸਤਰਾ ਵੀ ਜਿਸ ਤਰ੍ਹਾਂ ਦੇ ਅਸੀਂ ਹੱਥ ਪਾਇਆ ਬੜੀ ਖੂਬਸੂਰਤ ਗੱਲ ਕੀਤੀ ਤੁਸੀਂ ਔਰ ਉਹ ਆਪਣੇ ਉਸਤਾਦਾਂ ਦੇ ਨਾਮ ਨੂੰ ਇਸਤੇਮਾਲ ਕਰਕੇ ਜੀ ਪੁਰਾਣਾ ਕੱਪ ਉੱਡ ਰਿਹਾ ਪੁਰਾਣਾ ਕੱਪ ਉੱਡ ਰਿਹਾ ਜੀ ਮੈਂ ਹੁਣ ਹਰ ਸਾਲ ਵਿਸਾਖ ਦੇ ਤੀਸਰੇ ਅਖਬਾਰ ਠੀਕ ਹੈ ਸੈਵਨਟੀ ਮੋਟਰ ਉਹ ਲਾਉਂਦਾ ਵਾ ਫ੍ਰੀ ਐਂਟਰੀ ਠੀਕ ਹੈ ਕੋਈ ਐਂਟਰੀ ਨਹੀਂ ਠੀਕ ਹੈ ਅਸੀਂ ਅਗਲੇ ਦਿਨ ਹੀ ਇਨਾਮ ਦੇ ਦਿੰਦੇ ਹਾਂ ਜੋਸ਼ ਵੀ ਰਹਿੰਦਾ ਮਜ਼ਾ ਵੀ ਆਉਂਦਾ ਜਿੱਤੇ ਦਾ ਵੀ ਸਵਾਦ ਆਉਂਦਾ ਅਗਲੇ ਦਿਨ ਹੀ ਇਨਾਮ ਦੇ ਦਿੰਦੇ ਦੋ ਵਾਰ ਪਈ ਠੀਕ ਹੈ ਸਾਲ ਤੀਸਰੇ ਦੇ ਵਿੱਚ ਹੋ ਗਈ ਜਿਹੜੇ ਸ਼ੌਕੀਨ ਬੰਦੇ ਨੇ ਖੇਡਦੇ ਨੇ ਸਾਰੇ ਕਾਬਲੇ ਇਹਤਰਾਮ ਨੇ ਠੀਕ ਹੈ ਟੂਰਨਾਮੈਂਟ ਉਡਾਉਂਦੇ ਨੇ ਕਟੌਤੀਆਂ ਕਟੌਤੀਆਂ ਜਿਹੜੀਆਂ ਨਾ ਕਬੂਤਰ ਪਰਵਰ ਬਣਨ ਕਬੂਤਰ ਬਾਜ਼ਾ ਬਣਨ ਲੜਾਈ ਜਿਹੜੀ ਨਾ ਸਕੇਲ ਦੇ ਵਿੱਚ ਜਿਹੜੀ ਨਾ ਅੱਛੀ ਚੀਜ਼ ਹੁੰਦੀ ਹੈ ਸ਼ੋਕ ਕਰਨ ਅੱਛਾ ਕਰਨ ਕਬੂਤਰ ਇੰਜ ਦਾ ਆਇਆ ਮੇਰੇ ਹੱਥ ਦੇ ਵਿੱਚ ਕਿ ਜੇ ਦਰਵਾਜ਼ਾ ਖੁੱਲ੍ਹਾ ਹੋਵੇ ਨਾ ਤਾਂ ਬੰਦਾ ਮਾਲਕ ਨੂੰ ਨਾ ਵੇਖੇ ਲੈ ਕੇ ਭੱਜ ਹੈ ਐਸਾ ਕਬੂਤਰ ਹੈ ਔਰ ਪਤਾ ਨਹੀਂ ਹੁਣ ਉਸਤਾਦ ਨੇ ਹਲੇ ਤਾਂ ਤਾਰਫ ਤਾਂ ਨਹੀਂ ਕਰਾਇਆ ਲੇਕਿਨ ਮੇਰੇ ਦਿਲ ਅਤੇ ਮੇਰਾ ਜਿਹੜਾ ਇੱਕ ਕੀ ਉਹਨੂੰ ਕਹਿੰਦੇ ਨੇ ਮੁਤਾਲਿਆ ਜਾਂ ਮੇਰਾ ਜਿਹੜਾ ਇੱਕ ਨੌਲੇਜ ਹੈ ਨਾ ਉਹਦੇ ਮੁਤਾਬਕ ਇਸ ਕਬੂਤਰ ਨੂੰ ਆਪਣੀ ਜ਼ਿੰਦਗੀ 'ਚ ਐਸੇ ਐਸੇ ਬੱਚੇ ਪੈਦਾ ਕਰਨੇ ਚਾਹੀਦੇ ਨੇ
कि जिहड़े तारीख दे विच अपना नाम रोशन करन। एक कबूतर मैं देखिया सिर तो पैरां तक मैं इहनूं देख चुक्या बहुत आला। एक की कबूतर है भाएं दसो कोई इहदा तारफ नहीं मैं ते नहीं आना मैं लेट आना तुसी देते सी पैसे जोड़े बहुत चलो ठीक आ काम आया यार एक जी भाई अपना कर दे देखो माशाल्लाह बहुत ही आला क्वालिटी का एक पेयर लाया उस्ताद ने और बड़ी आला परफेक्शन दे नाल उन्होंने इस सारे सिस्टम नू मेंटेन किया होया माशाल्लाह बड़ा अच्छा बहुत आला जोड़ा लगा उस्ताद जी जोड़ा ही चंगा लगा अच्छा। जी दोस्तों ये सी आप साहब दे ब्रीडर कबूतर हुण इंशाल्लाह ताला तुहानू फार्म हाउस ते लैके जांदे आ और फार्म हाउस ते ले जाके तुहानू उड्डण वाले कबूतरां दा शौक भी कराने आ ते साडे सज्जे खब्बे माशाल्लाह इन्ने क कारोबारी बंदे बैठे ने मेरा शहर च इन्नियां टलियां नहीं वजदियां जिन्नियां एक घंटे च इत्थे वजदियां ते खैर